ਬਚਿਆ ਉਹ ਕੀਤਾ ਕੀ ਉਹ ਚੋਰ ਅਸੀਂ ਵੀ ਜ਼ਮਾਨੇ ਦੇ ਪਰ ਤੇਰਾ ਪਿਓ ਫਸਟ ਆਇਆ ਬਾਈ ਇਹਦੇ ਪਿਓ ਪਿੰਡ ਕੀਤੀ ਚੋਰੀ ਉਹਦਾ ਮੂੰਹ ਕਾਲਾ ਕਰਕੇ ਖੋਤੇ ਤੇ ਬਹਾ ਕੇ ਅਗਲੇ ਪਿੰਡ ਭੇਜਿਆ ਉਸ ਖੋਤੀ ਦੇ ਬੱਚੇ ਉਹ ਖੋਤਾ ਵੀ 800 ਦਾ ਵੇਚ ਲਿਆ ਫੈਸ਼ਨ ਕੀਤਾ ਤੇ ਦੋ ਕੁੜੀਆਂ ਇਕੱਠੀਆਂ ਫਸਾਈਆਂ ਚੰਗਾ ਕੀਤਾ ਦੋ ਵਾਲੀ ਸੀਟ ਤੇ ਬੈਠੀਆਂ ਸਨ ਮੈਂ ਵਿੱਚ ਜਾ ਕੇ ਬਹਿ ਗਿਆ ਮੈਨੂੰ ਆਂਦੀਆਂ ਵੀ ਤੂੰ ਤੇ ਸਾਨੂੰ ਫਸਾ ਹੀ ਲਿਆ ਤੂੰ ਕਦੀ ਜ਼ਿੰਦਗੀ ਕੋ ਕੁੜੀ ਫਸਾਈ ਹੈ ਉਹ ਕਦੀ ਜ਼ਿੰਦਗੀ ਕੋ ਕੁੜੀ ਫਸਾਈ ਆ ਮੈਂ ਫਸਾ ਲੈਣੀ ਸੀ ਯਾਰ ਤੁਸੀਂ ਉੱਥੇ ਮਕਾਨ ਹੀ ਛੱਡ ਗਏ ਬੜਾ ਭੈੜੀ ਗੱਲ ਹੀ ਕਰੇਗਾ ਬੜਾ ਅਲਨ ਫਕੀਰ ਦੀ ਕੁਹਾੜੀ ਵਰਗਾ ਚੀਰ ਕੱਢਿਆ ਵੀ ਸੀ ਇਹਦਾ ਮੂੰਹ ਵੇਖੋ ਲੱਗਦਾ ਨਹੀਂ ਸਿੰਧੀ ਕੁਹਾੜੀ ਹੁੰਦੀ ਆ ਹੋਰ ਸੁਣਾ ਫਿਰ ਹਲਕਾ ਜਿਹਾ ਮੁੜਾ ਟੋਕੇ ਦੇ ਉੱਤੇ ਰੱਖ ਤੂੰ ਕੁਹਾੜੀ ਮੇਰੀ ਜਾਣਦਾ ਨਹੀਂ ਤੇ ਬੱਚਿਆਂ ਨੇ ਰਿਆਸ਼ ਵਿੱਚ ਰੱਖੀ ਆ ਚਵਲ ਜਾਈ ਨਾ ਤੇ ਤੈਨੂੰ ਕਿਸ ਇੰਗਲੈਂਡ ਭੇਜਿਆ ਤੇਰੇ ਨਾਲ ਹੀ ਗਿਆ ਹਾਂ ਚਵਲਾ ਤੇ ਇੰਗਲੈਂਡ ਕੋ ਸਿੱਖ ਕੇ ਵੀ ਆਇਆ ਅੰਗਰੇਜ਼ੀ ਆਉਂਦੀ ਅੰਗਰੇਜ਼ੀ ਕੋਈ ਮਤ ਸਿੱਖ ਲੈਣੀ ਸੀ ਆਉਂਦੀ ਅੰਗਰੇਜ਼ੀ ਬੰਦਾ ਜੋ ਇੱਥੇ ਖਲੋਤਾ ਹੋਵੇ ਉਹਨੂੰ ਆਖਣਾ ਵੀ ਉਹ ਰਿਆ ਤੇ ਕੀ ਆਖੀ ਦਾ ਕੰਮ ਹੈਰ ਤੇ ਜੇ ਉਹਦੇ ਬੁਲਾਣਾ ਹੋਵੇ ਤੇ ਉੱਧਰ ਜਾ ਕੇ ਕਹਿ ਦਿਓ ਕੰਮ ਹੈਰ ਇਹ ਬੜਾ ਕੋ ਮਸਲਾ ਦੱਸਿਆ ਜੀ ਮੈਂ ਤਾਂ ਇੰਗਲੈਂਡ ਜਾਣਾ ਹੀ ਨਹੀਂ ਮੈਂ ਆਪਣੇ ਪਾਕਿਸਤਾਨ ਚ ਰਿਆ ਕਰਨਾ ਯਾਰ ਉੱਥੇ ਬਾਥਰੂਮ ਚ ਲੋਟਾ ਹੀ ਨਹੀਂ ਹੁੰਦਾ ਟਿਸ਼ੂ ਖਿੱਚੋ ਲੱਗਦਾ ਫੈਕਸ ਆ ਗਈ ਆ ਮੈਂ ਇੱਕ ਵਾਰੀ ਬਾਥਰੂਮ ਵਿੱਚ ਵੜਿਆ ਅੱਗੇ ਇੱਕ ਨਿੱਕੀ ਜਿਹੀ ਚਿੱਟੀ ਜਿਹੀ ਮਸ਼ੀਨ ਲੱਗੀ ਹੋਈ ਮੈਂ ਥੱਲੇ ਹੱਥ ਕੀਤਾ ਸ਼ੁਰੂ ਹੋ ਗਏ ਮਨ ਨਸਿਆ ਮੈਂ ਕਿਹਾ ਮੇਰੀ ਸ਼ਲਵਾਰ ਚ ਨਾਲ ਹੀ ਨਾ ਛੇਕ ਚੰਗਾ ਕੀਤਾ ਆ ਗਿਆ ਹੁਣ ਇੱਥੇ ਚੋਰੀਆਂ ਕਰਨੀਆਂ ਬਸ ਮੇਰਾ ਜ਼ਿਹਨ ਬੜਾ ਸਾਡਾ ਕੰਮ ਮੈਨੂੰ ਇਹ ਦੱਸ ਮੇਰਾ ਜ਼ਿਹਨ ਬੜਾ ਤੇਜ਼ ਹੋ ਗਿਆ ਅੱਲਾ ਦੀ ਕਸਮ ਛੱਡਦੇ ਤੂੰ ਹੁਣ ਜੋ ਇਹ ਦੱਸ ਬਈ ਦੋ ਕਬੂਤਰ ਉੱਡ ਰਹੇ ਹੋਣ ਕਿਵੇਂ ਪਤਾ ਲੱਗੇਗਾ ਕਬੂਤਰੀ ਕਿਹੜੀ ਤੇ ਕਬੂਤਰ ਕਿਹੜਾ ਜਿਹੜਾ ਉੱਡਣ ਡਿਆ ਕਬੂਤਰ ਆ ਜਿਹੜੀ ਉੱਡਣ ਡਈ ਆ ਕਬੂਤਰੀ ਆ ਗਲਤ ਹੋ ਗਿਆ ਇਹ ਕਿਹੜੀ ਸਾਇੰਸ ਹੈ ਇਹ ਮੈਂ ਜਗਰਾਫੀਏ ਚ ਪੜਿਆ ਚਵਲ ਜਾਈ ਨਾ ਤੂੰ ਬੜਾ ਸਿਆਣਾ ਇਹ ਦੱਸ ਤਾਰ ਤੇ ਚਿੜੀ ਤੇ ਚਿੜਾ ਬੈਠਾ ਚਿੜਾ ਕਿਹੜਾ ਜਿਹਨੂੰ ਸਾਹ ਚੜਿਆ ਹੋਏ ਬੜੀ ਗੱਲ ਪੱਪੂ ਮੇਰਾ ਵਿਰਾਹ ਨਿੱਕਾ ਮੈਂ ਕਿਹਾ ਤੂੰ ਵੀ ਸ਼ਹਿਰ ਆ ਤੇ ਰਲ ਕੇ ਚੋਰੀ ਸੁਣਾ ਰਾਜ ਕੋ ਮਸਲਾ ਤਾਂ ਨਹੀਂ ਰਾਜ ਤਕਲੀਫ ਕੀ ਹੋਣੀ ਪਿੰਡੋਂ ਮੈਂ ਨਿਕਲਿਆ ਨਾ ਅੱਛਾ 7:30 ਵਜੇ ਮੈਂ ਕਿਹਾ ਨੌਕਰ ਨੂੰ ਮੈਂ ਲਾਰੀ ਅੱਡੇ ਲੈ ਜਾਵੀ ਉੱਥੇ ਗੱਡੀ ਨਿਕਲਦੀ ਹੈ ਉਹ ਲੈ ਗਏ ਮੈਨੂੰ 7:45 ਵਜੇ ਆ ਗੱਡੀ ਤੇ ਮੇਰਾ 15 ਮਿੰਟ ਦਾ ਫਰਕ ਪੈ ਗਿਆ ਗੱਡੀ ਅੱਗੇ ਮੈਂ ਪਿੱਛੇ ਵੱਜ ਵੱਜ ਕੇ ਆ ਯਾਦਗਾਰ ਚੌਂਕ ਤੱਕ ਫੈਦਾ ਆਇਆ ਉਹ ਤਾਂ ਮੈਂ ਕੰਡਕਟਰ ਨੂੰ ਪੁੱਛਿਆ ਮੈਂ ਕਿਹਾ ਬਾਜੀ ਯਾਦਗਾਰ ਚੌਂਕ ਕਿੱਥੇ ਕਹਿੰਦੇ ਹੋਈਏ ਮੈਂ ਉਹਨੂੰ ਕਿਰਾਇਆ ਦਿੱਤਾ ਇੱਥੇ ਆ ਗਿਆ ਚਬਲ ਜਾਨ ਦੀ ਆਇਆ ਤੂੰ ਵੱਜਦਾ ਹੈ ਹਾਂਜੀ ਤੇ ਬਸ ਵਾਲੇ ਨੂੰ ਕਿਰਾਇਆ ਕਿਉਂ ਦੇ ਆਏ ਆਏ ਤੇ ਗੱਡੀ ਦੇ ਨਾਲ ਹੀ ਆਏਗਾ ਬਾਈ ਅਸੀਂ ਇਨਸਾਫ ਪਸੰਦ ਲੋਕ ਹੈ ਇਹ ਪਿੰਡ ਮੇਰੇ ਵਿਰਾਹ ਨੇ ਨਾਈਆਂ ਦੀ ਕੁੜੀ ਕੱਢ ਲਈ ਮੈਂ ਆਖਾਂ ਨਾਈ ਉਹ ਕਿਵੇਂ ਮੁਕਦੀ ਹੈ ਮੈਨੂੰ ਆਦਿ ਚੌਰੀ ਸਾਹਿਬ ਮਾਫ ਕੀਤਾ ਮੈਂ ਕਿਹਾ ਨਹੀਂ ਇੰਝ ਮਾਫੀ ਨਹੀਂ ਹੋਣੀ ਸਾਡੀ ਕਢਸੋ ਦਿਓ ਸੀ ਬੇਵਕੂਫਾ ਬਿਸਤੀ ਵਾਲੀ ਗੱਲ ਹੈ ਹਲਾ ਬੇਵਕੂਫ ਇੱਥੇ ਕੌਣ ਕੌਣ ਰਹਿੰਦਾ ਹੈ ਇੱਥੇ ਬੜੇ ਬੰਦੇ ਰਹਿੰਦੇ ਨੇ ਅਸੀਂ ਵੀ ਇੱਥੇ ਹੀ ਰਹਿਣਾ ਅੱਛਾ ਜੀ ਕੌਣ ਕੌਣ ਰਹਿੰਦਾ ਇੱਧਰ ਰਹਿੰਦਾ ਇੱਕ ਬਦਮਾਸ਼ ਉਹਨ ਤੇ ਰਹਿਣ ਦੇ ਨਾ ਹੋਰ ਕੌਣ ਰਹਿੰਦਾ ਨਾਲ ਦੇ ਕਮਰੇ ਚ ਇੱਕ ਗੁਲੂਕਾਰ ਹੈ ਉਹ ਤੇ ਰਹਿੰਦਾ ਨਾ ਹੋਰ ਕੌਣ ਰਹਿੰਦਾ ਹੈ ਇੱਧਰ ਗੁੰਦਰ ਸਾਹਿਬ ਦਾ ਕਮਰਾ ਹੈ ਉਹ ਤੇ ਰਹਿਣ ਦੇ ਨਾ ਹੋਰ ਕੌਣ ਰਹਿੰਦਾ ਹੈ ਇਹ ਮੇਰਾ ਕਮਰਾ ਹੈ ਹੋਰ ਕੌਣ ਰਹਿੰਦਾ ਹੈ ਇਸ ਕਮਰੇ ਚ ਇੱਕ ਕੁੜੀ ਰਹਿੰਦੀ ਫਿਲਮਾਂ ਚ ਕੰਮ ਕਰਦੀ ਆ ਉਹ ਤਾਂ ਪਹਿਲੇ ਦੱਸੀ ਦਾ ਹੁੰਦਾ ਹੈ ਜਿੱਥੇ ਦਿਹਾੜੀ ਲੱਗਣੀ ਉਹਦਾ ਦੱਸਦਾ ਹੀ ਨਹੀਂ ਪਿਆ ਉਹ ਮੈਂ ਵਾਜੀ ਵਾਜ ਤੇ ਬਗੈਰਤਾਂ ਦੀ ਟ੍ਰੇਲ ਹੀ ਪਈ ਏ ਚਲੋ ਸ਼ੁਕਰ ਹੈ ਤੂੰ ਕੰਜਰਾਂ ਦਾ ਯੱਕਾ ਵੀ ਆ ਗਿਆ ਆ ਜਾ ਆ ਜਾ ਇੱਥੇ ਆ ਜਾ ਭਾਈ ਇੱਥੇ ਆ ਜਾ ਇਹਦੇ ਮੂੰਹ 'ਚ ਇਹ ਗੁੱਲੂਕਾਰ ਹੈ ਹਾਂ ਓਏ ਬੜਾ ਵੱਡਾ ਗੁੱਲੂਕਾਰ ਹੀ ਅੱਛਾ ਜੀ ਇਹਦੀ ਤੁਸੀਂ ਆਵਾਜ਼ ਸੁਣ ਲਓ ਨਾ ਹਾਂ ਤੇ ਮੈਨੂੰ ਵੀ ਦੱਸਣਾ
अमरेशपुरी बने ठाकर अच्छा ठाकर की भैन छे बंदे चुक लग गए भाई जी ऐसी बेगैरती वाली गल की अमरेशपुरी साहब बने ने ठाकर समझ आ गई किस तरह बंदा पांच छह घंटे खलोता रहे किस तरह चौड़ी ਇਹਦੀ ਮਾਂ ਨੇ ਦਾਈ ਨੂੰ ਪੈਸੇ ਨਹੀਂ ਦਿੱਤੇ ਉਹ ਜਾਣ ਲੱਗੇ ਦੀ ਉਂਗਲੇ ਨਹੀਂ ਨਸਾਂ ਤੁਹਾਨੂੰ ਓਏ ਆ ਆ ਆ ਆ ਬਲ ਕਿੰਜ ਜਮੇ ਕਿੰਜ ਐਂ ਤੂੰ ਸਾਲਿਆ ਰਕਸ਼ਾ ਲੈ ਕੇ ਆਇਆ ਸਾਂ ਯਾਰ ਰਾਤੀ ਮੇਰੇ ਨਾਲ ਇੱਕ ਅਜੀਬ ਵਾਕਿਆ ਹੋਇਆ ਰਾਤੀ ਕੀ ਹੋਇਆ ਕੱਲ ਬੈੜੀ ਗੱਲ ਮੈਨੂੰ ਗੁੱਸਾ ਚੜ ਗਿਆ ਮੈਂ ਫਿਰ ਪੁੱਛਿਆ ਮੈਂ ਕਿਹਾ ਕੀ ਹੈ ਛਾਪਰ ਚ ਕਹਿੰਦਾ ਤੂੰ ਕੀ ਪੁੱਛ ਰਿਹਾ ਤੂੰ ਮੈਨੂੰ ਭੈਣ ਦੇਣੀ ਕਿੱਡੀ ਮਾੜੀ ਗੱਲ ਹੈ ਮੇਰਾ ਮੀਟਰ ਫਿਰ ਗਿਆ ਮੈਂ ਕਿਹਾ ਦੱਸ ਕੀ ਹੈ ਛਾਪਰ ਚ ਕਹਿੰਦਾ ਤੂੰ ਕੀ ਪੁੱਛ ਰਿਹਾ ਤੂੰ ਮੈਨੂੰ ਭੈਣ ਦੇਣੀ ਮੈਂ ਉਹਦਾ ਛਾਪਰ ਖੋ ਕੇ ਨੱਸ ਗਿਆ ਚੰਗਾ ਨਾ ਕੀਤਾ ਉਸ ਵਿੱਚ ਕੀ ਸੀ ਤੂੰ ਕੀ ਪੁੱਛ ਰਿਹਾ ਤੂੰ ਭੈਣ ਦੇਣੀ ਮੈਨੂੰ ਓਏ यार अल्लाह का शुक्र है मेरी छापर तो नजर ही नहीं पई जो भी है दफा करो जो भी है तेनू किस गल दा हास है भाई जी तुसी मरासी पुछणिया भैन देनी ना पुछो तू मरासी है तुसी गल ही मरासी वाली कीती है कौन मरासी तू मरासी सारे सरंगी वर्गा तेरा मुंह तू मरासी ओ जा एडा तू गुल्लूकार है गुल्लूकार चवल इब्रारो लाके ने अस्पताल बणे हां की उठे दाखिल हो रे ਭਾਈ ਜੀ ਮਰਾਸੀ ਦੀ ਗੱਲ ਦੱਸਣ ਲੱਗਾ ਕਿ ਮਰਾਸੀ ਜ਼ਿੰਦਗੀ 'ਚ ਦੋ ਵਾਰੀ ਨਹਾਉਂਦਾ ਇੱਕ ਵਾਰੀ ਜਿਸਲੇ ਦੁਨੀਆ ਤੇ ਆਉਂਦਾ ਤੇ ਇੱਕ ਵਾਰੀ ਜਿਸਲੇ ਦੁਨੀਆ ਤੋਂ ਜਾਂਦਾ ਅੱਛਾ ਅੱਛਾ ਇਹ ਅੱਜ ਤੂੰ ਸਾਨੂੰ ਦੱਸਿਆ ਕੀ ਕਿ ਮਰਾਸੀ ਦੋ ਵਾਰੀ ਨਹਾਉਂਦਾ ਹਾਂ ਇੱਕ ਵਾਰੀ ਜਿਸਲੇ ਆਉਂਦਾ ਹਾਂ ਜਾਂ ਜਿਸਲੇ ਜਾਂਦਾ ਹੈ ਸਾਨੂੰ ਇਹ ਨੌਲੇਜ ਨਹੀਂ ਸੀ ਭਾਈ ਤੁਸੀਂ ਮੇਰੀ ਗੱਲ ਨਹੀਂ ਸਮਝੇ ਤੁਸੀਂ ਮੇਰੀ ਗੱਲ ਨਹੀਂ ਸਮਝੇ ਮੇਰੇ ਕਹਿਣ ਦਾ ਮਕਸਦ ਹੈ ਕਿ ਇੱਕ ਵਾਰ ਜਿਸਲੇ ਦੁਨੀਆ ਤੇ ਆਉਂਦਾ ਜਾਨੀ ਪੈਦਾ ਹੁੰਦਾ ਹੈ ਹਾਂਜੀ ਤੇ ਜਿਸਲੇ ਮਰਦਾ ਹੈ ਦੁਨੀਆ ਤੋਂ ਉਸਨੇ ਨਹਾਉਂਦਾ ਦੋ ਵਾਰੀ ਨਹਾਉਂਦਾ ਦੋ ਵਾਰੀ ਨਹਾਉਂਦਾ ਇੱਕ ਵਾਰ ਜਿਸਲੇ ਆਉਂਦਾ ਹਾਂ ਜਾਂ ਜਿਸਲੇ ਜਾਂਦਾ ਹੈ ਹਾਂ ਯਾਰ ਮੇਰਾ ਖਿਆਲ ਹੈ ਮੈਂ ਹੀ ਕੋਈ ਗਲਤ ਗੱਲ ਕਰਨੀ ਆ ਪਰਾਂ ਹੋ ਜਾ ਸਾਲਿਆ ਨਹੀਂ ਨਹੀਂ ਤੇ ਤੂੰ ਉਹ ਮਰਾਸੀ ਦਾ ਪਤਾ ਕਰ ਲੈ ਜਿਹੜਾ ਦੋ ਟਾਈਮ ਆਉਂਦਾ ਹਾਂ ਬੇਵਕ ਨਾ ਗੁੱਸਾ ਯਾਰ ਨਾ ਬਦਤਮੀਜ਼ੀ ਕਰ ਯਾਰ ਬੜਾ ਵੱਡਾ ਗੁੱਲੂਕਾਰ ਅੱਛਾ ਜੀ ਬੜਾ ਵੱਡਾ ਮੈਂ ਨਾ ਯਾਦਗਾਰ ਦੇ ਬਹਿ ਕੇ ਜਾਂਦਾ ਪੈਸੇ ਅੱਛਾ ਜੀ ਗੁੱਲੂਕਾਰੀ ਦੇ ਅੱਲਾ चार घंटे गाण दे दस रुपये लेंदे इधर हो जा सब्जी वालिया इधर आ जा चवल जा देखो ऐ जाहल पेंडू अपनी कुकड़ी नु चाबी वाला टीका लवा के ओदे अंडे बंद करा बैठा है हो जांदी गलती बंदे को हो जांदी इस बंदे दे बारे एडी जर्नल नॉलेज है हां ए तू घर नहीं जांदे तू एदे मगर फिरदा रहना आहो ओ सारी दुनिया तेरे घर जांदी तू नहीं जांदा हां नहीं ਪਰਾ ਹੋ ਜਾ ਤੂੰ ਅਸੀਂ ਵੀ ਉਹਦੇ ਇੱਥੇ ਰਹਿਣਾ ਹੀ ਕਿੱਥੇ ਰਹਿਣਾ ਹੈ ਇੱਥੇ ਹੀ ਭਾਈ ਜੀ ਭਾਈ ਤੇਰੇ ਸੀਨੇ ਤੇ ਮੂੰਗ ਦਲਾਂਗੇ ਠੀਕ ਹੈ ਮੈਂ ਫਰੰਦ ਕੋਈ ਚੀਜ਼ ਚਾਹੀਦੀ ਹੋਗੀ ਮੈਨੂੰ ਦੱਸ ਦੇਣਾ ਇਹ ਬੜਾ ਕੱਸ ਕੇ ਬੂਟ ਪਾਏ ਨੇ ਤੇਰੀ ਭੈਣ ਨਸ ਗਈ ਉਹਦੇ ਮਗਰ ਚੱਲਿਆ ਮੂੰਹ ਖੁੱਲੀ ਜੁੱਤੀ ਪਾਈ ਆ ਵਾਪਸ ਆ ਗਈ ਆ ਆਹ ਚੋਰੀ ਨੇ ਖੁਸਾ ਪਾਇਆ ਸਬਰ ਕਰ ਨਹੀਂ ਨਹੀਂ ਮੇਰੇ ਲਾਉਂਦੀਆਂ ਨੇ ਓਏ ਸਰ ਤੁਸੀਂ ਰਹਿਣਾ ਦੋਵਾਂ ਨੇ ਮੇਰੇ ਕਮਰੇ ਯਾਰ ਛੱਡ ਇਸ ਗੱਲ ਚੋਰੀ ਟਿਕਾ ਕੇ ਕਰਨੀ ਹੈ ਤਾਂ ਮੇਰੇ ਪੈਸੇ ਮਿਲ ਦੇਣੇ ਤੂੰ ਮੈਨੂੰ ਇਹ ਦੱਸ ਇਹ ਜਿਹੜਾ ਤੇਰਾ ਮਾਲਕ ਹੈ ਹਾਂਜੀ ਕੀ ਨਾਂ ਹੈ ਇਸ ਦਾ ਚੌਧਰੀ ਗੁੰਦਲ ਸਾਹਿਬ ਗੁੰਦਲ ਆ ਗੁੰਦਲ ਇਹਦੇ ਕੋਲ ਵੀ ਕੋਈ ਮਾਲ ਮੱਟੀ ਹੈ ਇਹਦੇ ਕੋਲ ਤਾਂ ਸਾਰਾ ਰੁਪਈਆ ਸਾਰੇ ਕਮਰੇ ਕਿਰਾਏ ਤੇ ਜਿਹੜੇ ਨੇ ਮਾਲਮ ਕਾਨ ਉਹ ਹੀ ਆ ਅੱਛਾ ਜੀ ਇੱਕੋ ਦਾ ਭਾਂਜਾ ਜੱਲਾ ਗਿਆ ਅੱਛਾ ਉਹਦੇ ਕੋਲ ਬਚਣਾ ਤੁਸੀਂ ਮੇਰੇ ਕਮਰੇ 'ਚ ਰਹਿਣਾ ਮੈਂ ਦੱਸਾਂਗਾ ਮੇਰੀ ਗੱਲ ਸੁਣੋ ਤੁਹਾਡਾ ਪ੍ਰਾਪਰਟੀ ਦਾ ਕੰਮ ਆ ਠੀਕ ਹੈ ਹਾਂ ਕਹਾਂਗੇ ਜੁੱਤੀਆਂ ਬਣਾਉਂਦੇ ਨਹੀਂ ਨਹੀਂ ਅਸੀਂ ਕਹਾਂਗੇ ਅਸੀਂ ਇੰਪੋਰਟ ਐਕਸਪੋਰਟ ਕਰਨੇ ਹਾਂ ਜੀ ਖੁਸਰੇ ਭੇਜ ਕੇ ਸਾਊਦੀਆ ਤੋਂ ਟੇਪਾਂ ਮੰਗਾਉਂਦੇ ਐ ਕਹਾਂਗੇ
ਚਬਲ ਜਾਈ ਨਾ ਚਲੋ ਆ ਮੇਰੇ ਨਾਲ ਚਲੋ ਗੁੰਦਲ ਸਾਹਿਬ ਕਿੱਥੇ ਰਹਿੰਦੇ ਉਹ ਕਮਰੇ 'ਚ ਰਹਿੰਦੇ ਇੱਥੇ ਰਹਿੰਦੇ ਤੁਸੀਂ ਮੇਰੇ ਵਾਲੇ ਅੱਛਾ ਇਹ ਪੈਸੇ ਲੱਭ ਜਾ ਸੁਣੇ ਤੂੰ ਪੈਸੇ ਲੱਭ ਜਾ ਬੇਫਿਕਰ ਹੋ ਜਾ